ਸਤਿ ਸ਼੍ਰੀ ਅਕਾਲ ਬੱਚਿਓ। ਅਮਰ ਐਜ਼ ਯੂ ਡੈਸਕ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਉਸ ਜਾਦੂ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੀ ਰਸੋਈ ਤੋਂ ਲੈ ਕੇ ਸਾਡੇ ਸਰੀਰ ਤੱਕ ਹਰ ਸਕਿੰਟ ਹੋ ਰਿਹਾ ਹੈ। ਕਦੇ ਸੋਚਿਆ ਹੈ ਕਿ ਗੋਲ-ਗੱਪੇ ਦਾ ਪਾਣੀ ਇੰਨਾ ਖੱਟਾ ਕਿਉਂ ਹੁੰਦਾ ਹੈ? ਜਾਂ ਫਿਰ ਸਾਬਣ ਅੱਖਾਂ ਵਿੱਚ ਪੈ ਜਾਵੇ ਤਾਂ ਇੰਨੀ ਜਲਨ ਕਿਉਂ ਹੁੰਦੀ ਹੈ? ਕੀ ਇਹ ਸਭ ਸਿਰਫ ਇੱਕ ਇਤਫਾਕ ਹੈ? ਬਿਲਕੁਲ ਨਹੀਂ, ਇਹ ਸਾਡੀ ਕੈਮਿਸਟਰੀ ਹੈ। ਅੱਜ ਅਸੀਂ ਆਪਣੀ ਕਲਾਸ 10ਵੀਂ ਦੀ ਸਾਇੰਸ ਦਾ ਬਹੁਤ ਹੀ ਦਿਲਚਸਪ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ, ਐਸਿਡਸ, ਬੇਸਿਡਸ ਐਂਡ ਸੋਲਟਸ। ਨਿੰਬੂ ਦਾ ਨਾਮ ਸੁਣਦੇ ਹੀ ਮੂੰਹ ਵਿੱਚ ਪਾਣੀ ਆ ਗਿਆ ਹੋਵੇਗਾ, ਹੈ ਨਾ? ਇਹ ਜੋ ਤਿੱਖਾ ਤੇ ਖੱਟਾ ਟੈਸਟ ਹੈ, ਇਹ ਐਸਿਡ ਦੀ ਸਭ ਤੋਂ ਵੱਡੀ ਪਛਾਣ ਹੈ। ਵਿਗਿਆਨ ਦੀ ਭਾਸ਼ਾ ਵਿੱਚ ਤੇਜ਼ਾਬ ਉਹ ਪਦਾਰਥ ਹੁੰਦੇ ਹਨ ਜੋ ਸਵਾਦ ਵਿੱਚ ਖੱਟੇ ਹੁੰਦੇ ਹਨ। ਜੇਕਰ ਅਸੀਂ ਸਾਇੰਸ ਲੈਬ ਦੀ ਗੱਲ ਕਰੀਏ ਤਾਂ ਇਹ ਨੀਲੇ ਲਿਟਮਸ ਪੇਪਰ ਨੂੰ ਲਾਲ ਕਰ ਦਿੰਦੇ ਹਨ। ਐਗਜ਼ਾਮਸ ਵਿੱਚ ਇਹ ਅਕਸਰ ਭੁੱਲ ਜਾਂਦਾ ਹੈ, ਇਸ ਲਈ ਇੱਕ ਛੋਟੀ ਜਿਹੀ ਟ੍ਰਿਕ ਯਾਦ ਰੱਖੋ। ABR, ਐਸਿਡ ਟਰਨਸ ਬਲੂ ਟੂ ਰੈਡ, ਕਦੇ ਨਹੀਂ ਭੁੱਲੇਗਾ। ਹੁਣ ਤੁਸੀਂ ਸੋਚੋਗੇ ਕਿ ਸਰ, ਤੇਜ਼ਾਬ ਤਾਂ ਲੈਬ ਦੀਆਂ ਖਤਰਨਾਕ ਬੋਤਲਾਂ ਵਿੱਚ ਹੁੰਦੇ ਹਨ, ਅਸੀਂ ਨਿੰਬੂ ਕਿਵੇਂ ਖਾ ਲੈਂਦੇ ਹਾਂ? ਆਓ ਇਸ ਦਾ ਰਾਜ਼ ਅਗਲੀ ਸਲਾਈਡ ਵਿੱਚ ਖੋਲੀਏ। ਸਾਡੀ ਰਸੋਈ ਹੀ ਦੁਨੀਆ ਦੀ ਸਭ ਤੋਂ ਵਧੀਆ ਲੈਬ ਹੈ। ਸਾਡੇ ਘਰਾਂ ਵਿੱਚ ਮੌਜੂਦ ਨਿੰਬੂ ਅਤੇ ਦਹੀਂ ਵਿੱਚ ਵੀ ਤੇਜ਼ਾਬ ਹੁੰਦਾ ਹੈ। ਪਰ ਕੀ ਹੋਵੇਗਾ ਜੇ ਕੋਈ ਕੀੜੀ ਜਾਂ ਸ਼ਹਿਦ ਦੀ ਮੱਖੀ ਸਾਨੂੰ ਡੰਗ ਮਾਰ ਦੇਵੇ? ਬਹੁਤ ਦਰਦ ਹੁੰਦਾ ਹੈ ਨਾ? ਉਹ ਦਰਦ ਇਸ ਲਈ ਹੁੰਦਾ ਹੈ ਕਿਉਂਕਿ ਉਹ ਸਾਡੀ ਚਮੜੀ ਵਿੱਚ ਫਾਰਮਿਕ ਐਸਿਡ ਛੱਡ ਦਿੰਦੀਆਂ ਹਨ। ਪਰ ਡਰੋ ਨਾ, ਫਲਾਂ ਅਤੇ ਦਹੀਂ ਵਿੱਚ ਪਾਏ ਜਾਣ ਵਾਲੇ ਤੇਜ਼ਾਬ ਕੁਦਰਤੀ ਅਤੇ ਕਮਜ਼ੋਰ ਹੁੰਦੇ ਹਨ। ਇਸੇ ਕਰਕੇ ਅਸੀਂ ਇਹਨਾਂ ਨੂੰ ਆਸਾਨੀ ਨਾਲ ਹਜ਼ਮ ਕਰ ਲੈਂਦੇ ਹਾਂ। ਜੇ ਤੇਜ਼ਾਬ ਇੰਨੇ ਇੰਟਰਸਟਿੰਗ ਹੈ ਤਾਂ ਜ਼ਰਾ ਸੋਚੋ, ਇਹਨਾਂ ਦੇ ਉਲਟ ਕੰਮ ਕਰਨ ਵਾਲੇ ਖਾਰ ਕੀ ਕਰਦੇ ਹੋਣਗੇ? ਲੈਟਸ ਫਾਈਂਡ ਆਊਟ। ਕਦੇ ਨਹਾਉਂਦੇ ਸਮੇਂ ਗਲਤੀ ਨਾਲ ਸਾਬਣ ਤੁਹਾਡੇ ਮੂੰਹ ਵਿੱਚ ਗਿਆ ਹੈ? ਟੇਸਟ ਕਿਹੋ ਜਿਹਾ ਹੁੰਦਾ ਹੈ? ਬਿਲਕੁਲ ਕੌੜਾ ਅਤੇ ਬਕਬਕਾ। ਇਹੀ ਖਾਰ ਦੀ ਪਛਾਣ ਹੈ। ਖਾਰ ਸਵਾਦ ਵਿੱਚ ਕੌੜੇ ਹੁੰਦੇ ਹਨ ਅਤੇ ਜੇਕਰ ਲੈਬ ਵਿੱਚ ਟੈਸਟ ਕਰੀਏ ਤਾਂ ਇਹ ਲਾਲ ਲਿਟਮਸ ਨੂੰ ਨੀਲਾ ਕਰ ਦਿੰਦੇ ਹਨ। ਬੇਸਿਸ ਲਈ ਯਾਦ ਰੱਖੋ, BRB, ਬੇਸ ਟਰਨਸ ਰੈਡ ਟੂ ਬਲੂ। ਕਈ ਬੱਚਿਆਂ ਨੂੰ ਲੱਗਦਾ ਹੈ ਕਿ ਸਾਰੇ ਕੈਮੀਕਲਸ ਨੁਕਸਾਨ ਪਹੁੰਚਾਉਂਦੇ ਹਨ, ਪਰ ਇਹ ਇੱਕ ਮਿਥ ਹੈ। ਬਹੁਤ ਸਾਰੇ ਖਾਰ ਸਾਡੀ ਸਫਾਈ ਅਤੇ ਸਿਹਤ ਲਈ ਬਹੁਤ ਜ਼ਰੂਰੀ ਹਨ। ਜਿਵੇਂ ਕਿ ਅਸੀਂ ਦੇਖਿਆ, ਨਹਾਉਣ ਵਾਲਾ ਸਾਬਣ ਇੱਕ ਖਾਰ ਹੈ, ਪਰ ਸਿਰਫ ਬਾਥਰੂਮ ਵਿੱਚ ਹੀ ਨਹੀਂ, ਰਸੋਈ ਵਿੱਚ ਪਿਆ ਬੇਕਿੰਗ ਸੋਡਾ ਵੀ ਇੱਕ ਬਹੁਤ ਵਧੀਆ ਖਾਰ ਹੈ, ਜਿਸ ਨਾਲ ਤੁਹਾਡਾ ਕੇਕ ਫੁੱਲਦਾ ਹੈ। ਹੁਣ ਮੈਨੂੰ ਇੱਕ ਗੱਲ ਦੱਸੋ, ਜਦੋਂ ਕਿਸੇ ਨੂੰ ਐਸਿਡਿਟੀ ਹੁੰਦੀ ਹੈ ਤਾਂ ਅਸੀਂ ਉਸ ਨੂੰ ਕੀ ਦਿੰਦੇ ਹਾਂ? ਇਨੋ ਜਾਂ ਕੋਈ ਐਂਟਾਸਿਡ ਟੈਬਲੇਟ, ਠੀਕ? ਉਹ ਐਂਟਾਸਿਡ ਅਸਲ ਵਿੱਚ ਹਲਕੇ ਖਾਰ ਹੀ ਹੁੰਦੇ ਹਨ। ਜਦੋਂ ਪੇਟ ਵਿੱਚ ਐਸਿਡ ਵੱਧ ਜਾਂਦਾ ਹੈ ਤਾਂ ਇਹ ਬੇਸ ਅੰਦਰ ਜਾ ਕੇ ਉਸ ਐਸਿਡ ਨੂੰ ਖਤਮ ਯਾਨੀ ਨਿਊਟਰਲਾਈਜ਼ ਕਰਦਾ ਹੈ ਅਤੇ ਸਾਨੂੰ ਰਾਹਤ ਮਿਲਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਬੱਚਿਓ ਕਿ ਅਸੀਂ ਹਰ ਕੈਮੀਕਲ ਨੂੰ ਚੱਖ ਕੇ ਤਾਂ ਨਹੀਂ ਦੇਖ ਸਕਦੇ, ਕਿਉਂਕਿ ਲੈਬ ਵਾਲੇ ਕੈਮੀਕਲਸ ਖਤਰਨਾਕ ਹੋ ਸਕਦੇ ਹਨ। ਤਾਂ ਬਿਨਾਂ ਚੱਖੇ ਅਸੀਂ ਤੇਜ਼ਾਬ ਅਤੇ ਖਾਰ ਦੀ ਪਛਾਣ ਕਿਵੇਂ ਕਰਾਂਗੇ? ਇਸ ਦਾ ਜਵਾਬ ਛੁਪਿਆ ਹੈ ਇੰਡੀਕੇਟਰਸ ਵਿੱਚ, ਜੋ ਅਸੀਂ ਅਗਲੇ ਭਾਗ ਵਿੱਚ ਸਿੱਖਾਂਗੇ। ਬੱਚਿਓ, ਪਿਛਲੇ ਭਾਗ ਦੇ ਅੰਤ ਵਿੱਚ ਮੈਂ ਇੱਕ ਸਵਾਲ ਪੁੱਛਿਆ ਸੀ ਕਿ ਅਸੀਂ ਬਿਨਾਂ ਚੱਖੇ ਤੇਜ਼ਾਬ ਅਤੇ ਖਾਰ ਦੀ ਪਛਾਣ ਕਿਵੇਂ ਕਰ ਸਕਦੇ ਹਾਂ। ਇਸ ਦਾ ਜਵਾਬ ਹੈ ਸੂਚਕ ਯਾਨੀ ਇੰਡੀਕੇਟਰਸ। ਜਿਵੇਂ ਗੱਡੀ ਦਾ ਇੰਡੀਕੇਟਰ ਦੱਸਦਾ ਹੈ ਕਿ ਗੱਡੀ ਕਿੱਧਰ ਮੁੜਨੀ ਹੈ, ਉਸੇ ਤਰ੍ਹਾਂ ਸਾਇੰਸ ਵਿੱਚ ਇੰਡੀਕੇਟਰ ਸਾਨੂੰ ਦੱਸਦੇ ਹਨ ਕਿ ਕੋਈ ਚੀਜ਼ ਐਸਿਡ ਹੈ ਜਾਂ ਬੇਸ। ਇਹ ਉਹ ਸਪੈਸ਼ਲ ਪਦਾਰਥ ਹੁੰਦੇ ਹਨ ਜੋ ਤੇਜ਼ਾਬ ਜਾਂ ਖਾਰ ਦੇ ਸੰਪਰਕ ਵਿੱਚ ਆਉਣ ਤੇ ਆਪਣਾ ਰੰਗ ਜਾਂ ਗੰਧ ਬਦਲ ਲੈਂਦੇ ਹਨ। ਆਓ ਸਾਡੇ ਸਭ ਤੋਂ ਪਹਿਲੇ ਅਤੇ ਮਸ਼ਹੂਰ ਇੰਡੀਕੇਟਰ ਨੂੰ ਮਿਲੀਏ। ਸਭ ਤੋਂ ਪਹਿਲਾ ਨਾਮ ਆਉਂਦਾ ਹੈ ਲਿਟਮਸ ਦਾ। ਕੀ ਤੁਹਾਨੂੰ ਪਤਾ ਹੈ ਕਿ ਇਹ ਲੈਬ ਵਿੱਚ ਬਣਨ ਵਾਲਾ ਕੋਈ ਨਕਲੀ ਕੈਮੀਕਲ ਨਹੀਂ ਹੈ? ਇਹ ਸਾਨੂੰ ਕੁਦਰਤ ਤੋਂ ਮਿਲਦਾ ਹੈ। ਲਿਟਮਸ ਨੂੰ ਲਾਈਕਨ ਨਾਮ ਦੇ ਇੱਕ ਪੌਦੇ ਤੋਂ ਕੱਢਿਆ ਜਾਂਦਾ ਹੈ, ਜੋ ਕਿ ਫੰਗਸ ਅਤੇ ਐਲਗੀ ਦਾ ਮਿਸ਼ਰਣ ਹੁੰਦਾ ਹੈ। ਹੈ ਨਾ ਕਮਾਲ ਦੀ ਗੱਲ?
ਅਸੀਂ ਪਹਿਲਾਂ ਹੀ ਯਾਦ ਕਰ ਚੁੱਕੇ ਹਾਂ, ਐਸਿਡ ਨੀਲੇ ਲਿਟਮਸ ਨੂੰ ਲਾਲ ਕਰਦਾ ਹੈ ABR, ਅਤੇ ਬੇਸ ਲਾਲ ਲਿਟਮਸ ਨੂੰ ਨੀਲਾ ਕਰਦਾ ਹੈ BRB। ਪਰ ਕੀ ਸਾਡੇ ਘਰ ਵਿੱਚ ਵੀ ਕੋਈ ਇੰਡੀਕੇਟਰ ਹੈ? ਆਓ ਰਸੋਈ ਵਿੱਚ ਚੱਲੀਏ। ਬੱਚਿਓ, ਹੁਣ ਮੇਰੇ ਵੱਲੋਂ ਇੱਕ ਬਹੁਤ ਵੱਡਾ ਸਵਾਲ, ਕੀ ਪਾਣੀ ਤੋਂ ਬਿਨਾਂ ਕੋਈ ਤੇਜ਼ਾਬ ਆਪਣਾ ਰੰਗ ਦਿਖਾ ਸਕਦਾ ਹੈ? ਬਿਲਕੁਲ ਨਹੀਂ। ਖੁਸ਼ਕ HCl ਗੈਸ ਖੁਸ਼ਕ ਲਿਟਮਸ ਪੇਪਰ ਦਾ ਰੰਗ ਨਹੀਂ ਬਦਲਦੀ। ਪਰ ਕਿਉਂ? ਕਿਉਂਕਿ ਪਾਣੀ ਦੀ ਅਣਹੋਂਦ ਕਾਰਨ ਇਸ ਵਿੱਚ ਆਇਨੀਕਰਨ ਨਹੀਂ ਹੁੰਦਾ ਅਤੇ ਹਾਈਡਰੋਜਨ ਆਇਨ H+ ਪੈਦਾ ਨਹੀਂ ਹੁੰਦੇ। ਯਾਦ ਰੱਖੋ, ਪਾਣੀ ਦੀ ਅਣਹੋਂਦ ਵਿੱਚ ਤੇਜ਼ਾਬਾਂ ਦਾ ਵਿਵਹਾਰ ਇਸ ਲਈ ਤੇਜ਼ਾਬੀ ਨਹੀਂ ਹੁੰਦਾ ਕਿਉਂਕਿ ਉਨ੍ਹਾਂ ਤੋਂ ਹਾਈਡਰੋਜਨ ਆਇਨ ਪੈਦਾ ਨਹੀਂ ਹੁੰਦੇ। No water, no H+ ions, no acidic magic। ਕਦੇ ਵਿਆਹ ਸ਼ਾਦੀ ਵਿੱਚ ਚਿੱਟੀ ਕਮੀਜ਼ ਤੇ ਸਬਜ਼ੀ ਜਾਂ ਕੜੀ ਡਿੱਗੀ ਹੈ? ਅਤੇ ਜਦੋਂ ਮੰਮੀ ਉਸ ਨੂੰ ਸਾਬਣ ਨਾਲ ਧੋਂਦੇ ਹਨ ਤਾਂ ਕੀ ਹੁੰਦਾ ਹੈ? ਉਹ ਪੀਲਾ ਦਾਗ ਅਚਾਨਕ ਲਾਲ ਭੂਰਾ ਹੋ ਜਾਂਦਾ ਹੈ। ਇਹ ਕੋਈ ਜਾਦੂ ਨਹੀਂ, ਸਾਇੰਸ ਹੈ। ਹਲਦੀ ਇੱਕ ਕੁਦਰਤੀ ਸੂਚਕ ਹੈ। ਸਾਬਣ ਇੱਕ ਖਾਰ ਹੈ। ਜਦੋਂ ਹਲਦੀ ਕਿਸੇ ਖਾਰ ਨਾਲ ਮਿਲਦੀ ਹੈ ਤਾਂ ਉਹ ਲਾਲ ਹੋ ਜਾਂਦੀ ਹੈ, ਪਰ ਜੇ ਤੁਸੀਂ ਉਸੇ ਦਾਗ ਤੇ ਨਿੰਬੂ ਰਗੜੋਗੇ ਤਾਂ ਉਹ ਵਾਪਸ ਪੀਲਾ ਹੋ ਜਾਵੇਗਾ। ਰੰਗ ਬਦਲਣ ਵਾਲੇ ਇੰਡੀਕੇਟਰਸ ਤਾਂ ਦੇਖ ਲਏ, ਪਰ ਜਿਨ੍ਹਾਂ ਲੋਕਾਂ ਨੂੰ ਦਿਖਾਈ ਨਹੀਂ ਦਿੰਦਾ ਉਹ ਕੈਮਿਸਟਰੀ ਦੇ ਪ੍ਰੈਕਟੀਕਲ ਕਿਵੇਂ ਕਰਨਗੇ? ਸੋਚੋ। ਸਾਇੰਸ ਸਭ ਲਈ ਹੈ। ਜਿਹੜੇ ਵਿਦਿਆਰਥੀ ਦੇਖ ਨਹੀਂ ਸਕਦੇ ਉਹਨਾਂ ਲਈ ਸਾਡੇ ਕੋਲ ਹਨ olfactory indicators, ਯਾਨੀ ਸੁੰਘਣ ਵਾਲੇ ਸੂਚਕ। ਇਹਨਾਂ ਸੂਚਕਾਂ ਦੀ ਗੰਧ ਤੇਜ਼ਾਬੀ ਜਾਂ ਖਾਰੀ ਮਾਧਿਅਮ ਵਿੱਚ ਬਦਲ ਜਾਂਦੀ ਹੈ। ਉਦਾਹਰਨ ਵਜੋਂ, ਪਿਆਜ਼ ਅਤੇ ਵਨੀਲਾ ਐਕਸਟ੍ਰੈਕਟ। ਜੇ ਤੁਸੀਂ ਪਿਆਜ਼ ਦੇ ਰਸ ਵਿੱਚ ਕੋਈ ਖਾਰ ਪਾਓਗੇ ਤਾਂ ਪਿਆਜ਼ ਦੀ ਬਦਬੂ ਗਾਇਬ ਹੋ ਜਾਵੇਗੀ, ਪਰ ਤੇਜ਼ਾਬ ਪਾਉਣ ਨਾਲ ਗੰਧ ਉਵੇਂ ਹੀ ਰਹਿੰਦੀ ਹੈ। ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਕੀ ਤੇਜ਼ਾਬ ਹੈ ਤੇ ਕੀ ਖਾਰ, ਪਰ ਕਿਹੜਾ ਤੇਜ਼ਾਬ ਕਿੰਨਾ ਸਟਰੋਂਗ ਹੈ ਜਾਂ ਖਤਰਨਾਕ ਹੈ, ਇਹ ਕੌਣ ਦੱਸੇਗਾ? ਇੱਥੇ ਐਂਟਰੀ ਹੁੰਦੀ ਹੈ ਸਾਡੇ ਅਗਲੇ ਟੌਪਿਕ ਦੀ। ਸਵਾਗਤ ਕਰੋ ਯੂਨੀਵਰਸਲ ਇੰਡੀਕੇਟਰ ਅਤੇ pH ਸਕੇਲ ਦਾ। ਇਕੱਲਾ ਲਿਟਮਸ ਸਾਨੂੰ ਇਹ ਨਹੀਂ ਦੱਸ ਸਕਦਾ ਕਿ ਕੋਈ ਤੇਜ਼ਾਬ ਕਿੰਨਾ ਸਟਰੋਂਗ ਹੈ ਜਾਂ ਵੀਕ। ਇਸ ਲਈ ਵਿਗਿਆਨੀਆਂ ਨੇ ਵੱਖ-ਵੱਖ ਇੰਡੀਕੇਟਰਸ ਨੂੰ ਮਿਲਾ ਕੇ ਯੂਨੀਵਰਸਲ ਇੰਡੀਕੇਟਰ ਬਣਾਇਆ, ਜੋ ਹਰ pH ਲੈਵਲ ਤੇ ਵੱਖਰਾ ਰੰਗ ਦਿਖਾਉਂਦਾ ਹੈ। pH ਸਕੇਲ 0 ਤੋਂ 14 ਤੱਕ ਹੁੰਦਾ ਹੈ। ਇੱਥੇ P ਦਾ ਮਤਲਬ ਹੈ ਪੁਟੈਂਸ, ਜੋ ਕਿ ਇੱਕ ਜਰਮਨ ਸ਼ਬਦ ਹੈ ਜਿਸ ਦਾ ਅਰਥ ਹੈ ਸ਼ਕਤੀ। ਇਸ ਨੂੰ ਇੰਜ ਯਾਦ ਰੱਖੋ, ਜੇ pH 7 ਹੈ ਤਾਂ ਮਤਲਬ ਚੀਜ਼ ਉਦਾਸੀਨ ਯਾਨੀ ਨਿਊਟਰਲ ਹੈ, ਜਿਵੇਂ ਸਾਡਾ ਸ਼ੁੱਧ ਪਾਣੀ, ਹਰਾ ਰੰਗ। 7 ਤੋਂ ਘੱਟ 0 ਵੱਲ ਜਾਓਗੇ ਤਾਂ ਤੇਜ਼ਾਬੀ ਸ਼ਕਤੀ ਵਧੇਗੀ, ਰੰਗ ਲਾਲ ਹੁੰਦਾ ਜਾਵੇਗਾ। 7 ਤੋਂ ਵੱਧ 14 ਵੱਲ ਜਾਓਗੇ ਤਾਂ ਖਾਰ ਸ਼ਕਤੀ ਵਧੇਗੀ, ਰੰਗ ਗੂੜਾ ਨੀਲਾ ਜਾਂ ਜਾਮਣੀ ਹੋ ਜਾਵੇਗਾ। ਹੁਣ ਤੱਕ ਅਸੀਂ ਦੇਖਿਆ ਕਿ ਤੇਜ਼ਾਬ ਖੱਟੇ ਹੁੰਦੇ ਹਨ, ਪਰ ਕੀ ਸਾਰੇ ਤੇਜ਼ਾਬ ਇੱਕੋ ਜਿਹੇ ਹੁੰਦੇ ਹਨ? ਕੀ ਤੁਸੀਂ ਨਿੰਬੂ ਵਾਲਾ ਤੇਜ਼ਾਬ ਫਰਸ਼ ਸਾਫ਼ ਕਰਨ ਲਈ ਵਰਤ ਸਕਦੇ ਹੋ? ਨਹੀਂ ਨਾ। ਤੇਜ਼ਾਬ ਦੋ ਤਰ੍ਹਾਂ ਦੇ ਹੁੰਦੇ ਹਨ, ਤਾਕਤਵਰ ਅਤੇ ਕਮਜ਼ੋਰ। ਸਾਇੰਸ ਦੀ ਭਾਸ਼ਾ ਵਿੱਚ ਜਿਹੜੇ ਤੇਜ਼ਾਬ ਪਾਣੀ ਵਿੱਚ ਪੂਰੀ ਤਰ੍ਹਾਂ ਘੁਲ ਕੇ ਬਹੁਤ ਸਾਰੇ ਹਾਈਡਰੋਜਨ ਆਇਨ ਦਿੰਦੇ ਹਨ, ਉਹ ਤਾਕਤਵਰ ਤੇਜ਼ਾਬ ਹੁੰਦੇ ਹਨ, ਜਿਵੇਂ ਕਿ ਹਾਈਡਰੋਕਲੋਰਿਕ ਤੇਜ਼ਾਬ ਜਾਂ ਸਲਫਿਊਰਿਕ ਤੇਜ਼ਾਬ। ਦੂਜੇ ਪਾਸੇ ਜਿਹੜੇ ਤੇਜ਼ਾਬ ਪਾਣੀ ਵਿੱਚ ਪੂਰੀ ਤਰ੍ਹਾਂ ਨਹੀਂ ਘੁਲਦੇ ਅਤੇ ਘੱਟ ਹਾਈਡਰੋਜਨ ਆਇਨ ਦਿੰਦੇ ਹਨ, ਉਹ ਕਮਜ਼ੋਰ ਤੇਜ਼ਾਬ ਹੁੰਦੇ ਹਨ, ਜਿਵੇਂ ਸਿਰਕੇ ਵਿੱਚ ਮੌਜੂਦ ਐਸੀਟਿਕ ਤੇਜ਼ਾਬ। ਇਸੇ ਲਈ ਅਸੀਂ ਸਿਰਕਾ ਨਿਊਡਲਸ ਵਿੱਚ ਪਾ ਕੇ ਖਾ ਲੈਂਦੇ ਹਾਂ, ਪਰ ਫਰਸ਼ ਧੋਣ ਵਾਲਾ ਤੇਜ਼ਾਬ ਨਹੀਂ। ਬਿਲਕੁਲ ਇਸੇ ਤਰ੍ਹਾਂ ਖਾਰ ਵੀ ਤਾਕਤਵਰ ਅਤੇ ਕਮਜ਼ੋਰ ਹੁੰਦੇ ਹਨ। ਜਿਹੜੇ ਖਾਰ ਪਾਣੀ ਵਿੱਚ ਪੂਰੀ ਤਰ੍ਹਾਂ ਘੁਲ ਕੇ ਜ਼ਿਆਦਾ ਹਾਈਡਰੋਕਸਾਈਡ ਆਇਨ ਦਿੰਦੇ ਹਨ, ਉਹ ਤਾਕਤਵਰ ਖਾਰ ਹੁੰਦੇ ਹਨ। ਉਦਾਹਰਨ ਵਜੋਂ ਸੋਡੀਅਮ ਹਾਈਡਰੋਕਸਾਈਡ NaOH, ਜੋ ਸਾਬਣ ਅਤੇ ਕਾਗਜ਼ ਬਣਾਉਣ ਲਈ ਵਰਤਿਆ ਜਾਂਦਾ ਹੈ। ਇਹ ਇੰਨਾ ਤੇਜ਼ ਹੁੰਦਾ ਹੈ ਕਿ ਚਮੜੀ ਨੂੰ ਸਾੜ ਸਕਦਾ ਹੈ।
ਪਰ ਜਦੋਂ ਸਾਨੂੰ ਬਦਹਜ਼ਮੀ ਹੁੰਦੀ ਹੈ ਤਾਂ ਅਸੀਂ ਇੱਕ ਕਮਜ਼ੋਰ ਖਾਰ ਪੀਂਦੇ ਹਾਂ ਜਿਸ ਨੂੰ ਮਿਲਕ ਆਫ ਮੈਗਨੀਸ਼ੀਆ ਕਿਹਾ ਜਾਂਦਾ ਹੈ। ਇਹ ਸਿਰਫ ਸਾਡੇ ਪੇਟ ਦੇ ਫਾਲਤੂ ਐਸਿਡ ਨੂੰ ਮਾਰਦਾ ਹੈ, ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਹੁਣ ਜਦੋਂ ਅਸੀਂ ਇਹਨਾਂ ਦੀ ਤਾਕਤ ਜਾਣ ਲਈ ਹੈ ਤਾਂ ਆਓ ਦੇਖਦੇ ਹਾਂ ਕਿ ਇਹ ਦੂਜੀਆਂ ਚੀਜ਼ਾਂ ਨਾਲ ਮਿਲ ਕੇ ਕਿਹੋ ਜਿਹੇ ਧਮਾਕੇ ਕਰਦੇ ਹਨ। ਹੁਣ ਗੱਲ ਕਰਦੇ ਹਾਂ ਬਿਜਲੀ ਦੇ ਝਟਕੇ ਦੀ। ਤੇਜ਼ਾਬ ਦਾ ਜਲੀ ਘੋਲ ਬਿਜਲੀ ਦੀ ਧਾਰਾ ਦਾ ਚਾਲਨ ਕਰਦਾ ਹੈ, ਕਿਉਂਕਿ ਜਦੋਂ ਤੇਜ਼ਾਬ ਨੂੰ ਪਾਣੀ ਵਿੱਚ ਘੋਲਿਆ ਜਾਂਦਾ ਹੈ ਤਾਂ ਇਸ ਵਿੱਚ ਧਨ ਆਇਨ ਅਤੇ ਰਿਣ ਆਇਨ ਪੈਦਾ ਹੁੰਦੇ ਹਨ। ਇਹ ਆਇਨ ਬਿਜਲੀ ਧਾਰਾ ਨੂੰ ਪ੍ਰਵਾਹਿਤ ਕਰਨ ਵਿੱਚ ਸਹਾਇਤਾ ਕਰਦੇ ਹਨ। ਪਰ ਧਿਆਨ ਦਿਓ, ਐਲਕੋਹਲ ਅਤੇ ਗਲੂਕੋਜ਼ ਜਿਹੇ ਯੋਗਿਕ ਜਲੀ ਘੋਲ ਵਿੱਚ H+ ਆਇਨ ਪੈਦਾ ਨਹੀਂ ਕਰਦੇ ਹਨ, ਇਸ ਲਈ ਇਹ ਤੇਜ਼ਾਬੀ ਗੁਣ ਨਹੀਂ ਦਰਸਾਉਂਦੇ ਹਨ। ਇਸੇ ਕਰਕੇ ਇਹਨਾਂ ਵਿੱਚ ਬਲਬ ਨਹੀਂ ਜਗਦਾ। ਇੱਕ ਹੋਰ ਮਜ਼ੇਦਾਰ ਗੱਲ, ਕਸ਼ੀਦਿਤ ਪਾਣੀ ਬਿਜਲੀ ਦਾ ਚਾਲਕ ਨਹੀਂ, ਕਿਉਂਕਿ ਕਸ਼ੀਦਿਤ ਪਾਣੀ ਸ਼ੁੱਧ ਹੁੰਦਾ ਹੈ ਅਤੇ ਇਸ ਵਿੱਚ ਕੋਈ ਵੀ ਨਮਕ, ਤੇਜ਼ਾਬ ਜਾਂ ਖਾਰ ਘੁਲੇ ਹੋਏ ਨਹੀਂ ਹੁੰਦੇ। ਜਦੋਂ ਕਿ ਮੀਂਹ ਦੇ ਪਾਣੀ ਵਿੱਚ ਕਾਰਬਨ ਡਾਈਆਕਸਾਈਡ ਅਤੇ ਸਲਫਰ ਡਾਈਆਕਸਾਈਡ ਵਰਗੀਆਂ ਗੈਸਾਂ ਘੁਲੀਆਂ ਹੁੰਦੀਆਂ ਹਨ ਜੋ ਤੇਜ਼ਾਬ ਬਣਾ ਕੇ ਆਇਨ ਪੈਦਾ ਕਰਦੀਆਂ ਹਨ। ਇਸ ਲਈ ਮੀਂਹ ਦਾ ਪਾਣੀ ਬਿਜਲੀ ਦਾ ਚਾਲਕ ਹੁੰਦਾ ਹੈ। ਆਪਣੇ ਸੇਫਟੀ ਗੋਗਲਸ ਪਹਿਨ ਲਵੋ ਬੱਚਿਓ, ਕਿਉਂਕਿ ਹੁਣ ਅਸੀਂ ਅਸਲੀ ਕੈਮਿਸਟਰੀ ਲੈਬ ਦੇ ਅੰਦਰ ਆ ਚੁੱਕੇ ਹਾਂ। ਅਸੀਂ ਦੇਖਾਂਗੇ ਕਿ ਤੇਜ਼ਾਬ ਕਿਵੇਂ ਵੱਖ-ਵੱਖ ਚੀਜ਼ਾਂ ਨਾਲ ਕਿਰਿਆ ਕਰਦੇ ਹਨ। ਕੀ ਹੁੰਦਾ ਹੈ ਜਦੋਂ ਇਹ ਧਾਤਾਂ ਨਾਲ ਮਿਲਦੇ ਹਨ? ਕੀ ਕੋਈ ਗੈਸ ਨਿਕਲਦੀ ਹੈ? ਆਓ ਆਪਣਾ ਪਹਿਲਾ ਐਕਸਪੈਰੀਮੈਂਟ ਕਰੀਏ ਅਤੇ ਧਿਆਨ ਨਾਲ ਸੁਣਿਓ, ਕਿਉਂਕਿ ਇਸ ਵਿੱਚ ਇੱਕ ਬਹੁਤ ਹੀ ਖਾਸ ਆਵਾਜ਼ ਆਉਣ ਵਾਲੀ ਹੈ। ਲੈਬ ਵਿੱਚ ਅਗਲਾ ਐਕਸਪੈਰੀਮੈਂਟ ਕਰਨ ਤੋਂ ਪਹਿਲਾਂ ਸਭ ਤੋਂ ਵੱਡਾ ਸੁਰੱਖਿਆ ਨਿਯਮ। ਤੇਜ਼ਾਬ ਨੂੰ ਪਤਲਾ ਕਰਨਾ ਤਾਪ ਨਿਕਾਸੀ ਕਿਰਿਆ ਹੈ। ਤੇਜ਼ਾਬ ਨੂੰ ਪਤਲਾ ਕਰਨ ਸਮੇਂ ਹਮੇਸ਼ਾ ਤੇਜ਼ਾਬ ਨੂੰ ਪਾਣੀ ਵਿੱਚ ਪਾਉਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਪੈਦਾ ਹੋਇਆ ਤਾਪ ਪਾਣੀ ਦੁਆਰਾ ਸੋਖ ਲਿਆ ਜਾਂਦਾ ਹੈ। ਕਦੇ ਵੀ ਪਾਣੀ ਨੂੰ ਤੇਜ਼ਾਬ ਵਿੱਚ ਨਾ ਪਾਓ। ਜਦੋਂ ਪਾਣੀ ਨੂੰ ਤੇਜ਼ਾਬ ਵਿੱਚ ਪਾਇਆ ਜਾਂਦਾ ਹੈ ਤਾਂ ਬਹੁਤ ਜ਼ਿਆਦਾ ਮਾਤਰਾ ਵਿੱਚ ਤਾਪ ਨਿਕਲਦਾ ਹੈ, ਜੋ ਕਿ ਇੱਕਦਮ ਪਾਣੀ ਨੂੰ ਭਾਫ਼ ਵਿੱਚ ਬਦਲ ਦਿੰਦਾ ਹੈ। ਪਾਣੀ ਤਿੜਕ ਕੇ ਆਸ-ਪਾਸ ਵੱਲ ਉਛਲਣਾ ਸ਼ੁਰੂ ਕਰ ਦਿੰਦਾ ਹੈ ਅਤੇ ਸਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਸੋ ਹਮੇਸ਼ਾ ਯਾਦ ਰੱਖੋ, always add acid to water. ਜਦੋਂ ਅਸੀਂ ਜ਼ਿੰਕ ਧਾਤ ਉੱਤੇ ਸਲਫਿਊਰਿਕ ਐਸਿਡ ਪਾਉਂਦੇ ਹਾਂ ਤਾਂ ਬੁਲਬੁਲੇ ਨਿਕਲਣੇ ਸ਼ੁਰੂ ਹੋ ਜਾਂਦੇ ਹਨ। NCERT ਕਨਸੈਪਟ ਕਹਿੰਦਾ ਹੈ ਤੇਜ਼ਾਬ ਅਤੇ ਧਾਤ ਮਿਲ ਕੇ ਲੂਣ ਅਤੇ ਹਾਈਡਰੋਜਨ ਗੈਸ ਬਣਾਉਂਦੇ ਹਨ। ਹਾਈਡਰੋਜਨ ਇੱਕ ਬਲਨਸ਼ੀਲ ਗੈਸ ਹੈ। ਜਿਵੇਂ ਹੀ ਅਸੀਂ ਬਲਦੀ ਹੋਈ ਮੋਮਬੱਤੀ ਇਸ ਗੈਸ ਦੇ ਨੇੜੇ ਲਿਆਉਂਦੇ ਹਾਂ, ਪੌਪ ਦੀ ਆਵਾਜ਼ ਆਉਂਦੀ ਹੈ। ਇਸੇ ਲਈ ਸਾਡੇ ਘਰਾਂ ਵਿੱਚ ਇੱਕ ਸਖਤ ਨਿਯਮ ਹੈ, ਅਸੀਂ ਖੱਟੀਆਂ ਚੀਜ਼ਾਂ ਜਿਵੇਂ ਅਚਾਰ ਜਾਂ ਦਹੀਂ ਨੂੰ ਕਦੇ ਵੀ ਪਿੱਤਲ ਜਾਂ ਤਾਂਬੇ ਦੇ ਬਰਤਨਾਂ ਵਿੱਚ ਨਹੀਂ ਰੱਖਦੇ। ਕਿਉਂ? ਕਿਉਂਕਿ ਖੱਟੀ ਚੀਜ਼ ਐਸਿਡ ਧਾਤ ਦੇ ਭਾਂਡੇ ਨਾਲ ਕਿਰਿਆ ਕਰਕੇ ਜ਼ਹਿਰੀਲੇ ਪਦਾਰਥ ਬਣਾਉਂਦੀ ਹੈ ਜੋ ਸਾਨੂੰ ਬਿਮਾਰ ਕਰ ਸਕਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਅੰਡੇ ਦੇ ਛਿਲਕੇ ਕਿਸ ਚੀਜ਼ ਦੇ ਬਣੇ ਹੁੰਦੇ ਹਨ? ਕੈਲਸ਼ੀਅਮ ਕਾਰਬੋਨੇਟ ਦੇ। ਜਦੋਂ ਅਸੀਂ ਇਹਨਾਂ ਛਿਲਕਿਆਂ ਤੇ HCl ਪਾਉਂਦੇ ਹਾਂ ਤਾਂ ਇੱਕ ਨਵੀਂ ਗੈਸ ਨਿਕਲਦੀ ਹੈ, ਕਾਰਬਨ ਡਾਈਆਕਸਾਈਡ। ਪਰ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਕਾਰਬਨ ਡਾਈਆਕਸਾਈਡ ਹੀ ਹੈ? ਇਸ ਦਾ ਟੈਸਟ ਹੈ ਚੂਨੇ ਦਾ ਪਾਣੀ। ਜਦੋਂ ਅਸੀਂ ਕਾਰਬਨ ਡਾਈਆਕਸਾਈਡ ਨੂੰ ਚੂਨੇ ਦੇ ਪਾਣੀ ਵਿੱਚੋਂ ਲੰਘਾਉਂਦੇ ਹਾਂ ਤਾਂ ਪਾਣੀ ਬਿਲਕੁਲ ਦੁਧੀਆ ਹੋ ਜਾਂਦਾ ਹੈ। ਅਤੇ ਹਾਂ, ਇਹ ਉਹੀ ਕਾਰਬਨ ਡਾਈਆਕਸਾਈਡ ਗੈਸ ਹੈ ਜੋ ਸਕੂਲ ਦੇ ਫਾਇਰ ਐਕਸਟਿੰਗੁਇਸ਼ਰ ਵਿੱਚ ਅੱਗ ਬੁਝਾਉਣ ਲਈ ਵਰਤੀ ਜਾਂਦੀ ਹੈ। ਹੁਣ ਸੋਚੋ, ਜੇ ਅਸੀਂ ਲੈਬ ਦੇ ਸਭ ਤੋਂ ਖਤਰਨਾਕ ਤੇਜ਼ਾਬ ਨੂੰ ਸਭ ਤੋਂ ਤਾਕਤਵਰ ਖਾਰ ਨਾਲ ਮਿਲਾ ਦਈਏ ਤਾਂ ਕੀ ਹੋਵੇਗਾ? ਕੀ ਕੋਈ ਧਮਾਕਾ ਹੋਵੇਗਾ? ਜਾਣਨ ਲਈ ਦੇਖਦੇ ਰਹੋ ਅਗਲਾ ਭਾਗ। ਬੱਚਿਓ, ਪਿਛਲੇ ਭਾਗ ਵਿੱਚ ਅਸੀਂ ਕਾਰਬੋਨੇਟਸ ਦੀ ਗੱਲ ਕੀਤੀ ਸੀ, ਪਰ ਸਾਡੀ ਰਸੋਈ ਵਿੱਚ ਇੱਕ ਹੋਰ ਜਾਦੂਈ ਚੀਜ਼ ਹੈ, ਬੇਕਿੰਗ ਸੋਡਾ, ਜਿਸ ਦਾ ਫਾਰਮੂਲਾ ਹੈ NaHCO3। ਕੀ ਤੁਸੀਂ ਕਦੇ ਬੇਕਿੰਗ ਸੋਡੇ ਉੱਤੇ ਨਿੰਬੂ ਨਿਚੋੜ ਕੇ ਦੇਖਿਆ ਹੈ? ਦੇ ਬਾਈਕਾਰਬੋਨੇਟ ਜਿਵੇਂ ਬੇਕਿੰਗ ਸੋਡਾ ਨਾਲ ਮਿਲਦਾ ਹੈ ਤਾਂ ਵੀ ਕਾਰਬਨ ਡਾਈਆਕਸਾਈਡ ਗੈਸ ਹੀ ਨਿਕਲਦੀ ਹੈ, ਬਿਲਕੁਲ ਇੱਕ ਕੋਲਡ ਡਰਿੰਕ ਦੀ ਝੱਗ ਵਾਂਗ।
ਇਹੀ ਕਾਰਨ ਹੈ ਕਿ ਜਦੋਂ ਅਸੀਂ ਪਕੌੜੇ ਜਾਂ ਕੇਕ ਬਣਾਉਂਦੇ ਹਾਂ ਤਾਂ ਬੇਕਿੰਗ ਸੋਡਾ ਪਾਉਂਦੇ ਹਾਂ। ਗਰਮ ਹੋਣ ਤੇ ਇਹ ਕਾਰਬਨ ਡਾਈਆਕਸਾਈਡ ਗੈਸ ਛੱਡਦਾ ਹੈ ਜੋ ਕੇਕ ਨੂੰ ਫੁਲਾ ਕੇ ਨਰਮ ਬਣਾ ਦਿੰਦੀ ਹੈ। ਅਤੇ ਹੁਣ ਸਾਇੰਸ ਲੈਬ ਦਾ ਸਭ ਤੋਂ ਵੱਡਾ ਮੁਕਾਬਲਾ। ਕੀ ਹੋਵੇਗਾ ਜੇਕਰ ਅਸੀਂ ਸਭ ਤੋਂ ਖਤਰਨਾਕ ਤੇਜ਼ਾਬ ਨੂੰ ਸਭ ਤੋਂ ਤਾਕਤਵਰ ਖਾਰ ਨਾਲ ਮਿਲਾ ਦਈਏ? ਕੀ ਕੋਈ ਵੱਡਾ ਧਮਾਕਾ ਹੋਵੇਗਾ? ਨਹੀਂ ਬੱਚਿਓ, ਇਹ ਇੱਕ ਦੂਜੇ ਦੀ ਤਾਕਤ ਨੂੰ ਖਤਮ ਕਰ ਦਿੰਦੇ ਹਨ। ਇਸ ਨੂੰ ਕਹਿੰਦੇ ਹਨ ਨਿਊਟਰਲਾਈਜੇਸ਼ਨ ਰਿਐਕਸ਼ਨ, ਯਾਨੀ ਉਦਾਸੀਨੀਕਰਨ ਕਿਰਿਆ। ਜਦੋਂ ਤੇਜ਼ਾਬ ਅਤੇ ਖਾਰ ਮਿਲਦੇ ਹਨ ਤਾਂ ਉਹ ਲੂਣ ਅਤੇ ਪਾਣੀ ਬਣਾਉਂਦੇ ਹਨ। ਯਾਦ ਹੈ, ਜਦੋਂ ਪੇਟ ਵਿੱਚ ਤੇਜ਼ਾਬ ਵੱਧਦਾ ਹੈ ਤਾਂ ਅਸੀਂ ਖਾਰ ਯਾਨੀ ਐਂਟੈਸਟ ਲੈਂਦੇ ਹਾਂ। ਉਹ ਅੰਦਰ ਜਾ ਕੇ ਇਹੀ ਉਦਾਸੀਨੀਕਰਨ ਕਿਰਿਆ ਕਰਦਾ ਹੈ ਅਤੇ ਸਾਨੂੰ ਆਰਾਮ ਮਿਲਦਾ ਹੈ। ਉਦਾਸੀਨੀਕਰਨ ਕਿਰਿਆ ਨੇ ਸਾਨੂੰ ਪਾਣੀ ਤਾਂ ਦੇ ਦਿੱਤਾ, ਪਰ ਨਾਲ ਇੱਕ ਨਵੀਂ ਚੀਜ਼ ਵੀ ਦਿੱਤੀ, ਲੂਣ। ਜਦੋਂ ਵੀ ਅਸੀਂ ਲੂਣ ਜਾਂ ਨਮਕ ਸ਼ਬਦ ਸੁਣਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਰਸੋਈ ਵਾਲਾ ਚਿੱਟਾ ਨਮਕ ਆਉਂਦਾ ਹੈ, ਠੀਕ? ਪਰ ਸਾਇੰਸ ਵਿੱਚ ਲੂਣ ਸਿਰਫ ਖਾਣ ਵਾਲਾ ਨਮਕ ਨਹੀਂ ਹੁੰਦਾ। ਲੂਣ ਉਹ ਠੋਸ ਪਦਾਰਥ ਹੁੰਦੇ ਹਨ ਜੋ ਤੇਜ਼ਾਬ ਅਤੇ ਖਾਰ ਦੇ ਮਿਲਣ ਤੋਂ ਬਣਦੇ ਹਨ। ਇਹ ਚਿੱਟੇ, ਨੀਲੇ, ਹਰੇ ਕਿਸੇ ਵੀ ਰੰਗ ਦੇ ਹੋ ਸਕਦੇ ਹਨ। ਆਓ ਇਹਨਾਂ ਲੂਣਾਂ ਦੇ ਪੂਰੇ ਪਰਿਵਾਰ ਨੂੰ ਮਿਲੀਏ। ਜਿਵੇਂ ਸਾਡੇ ਪਰਿਵਾਰਾਂ ਦੇ ਨਾਮ ਹੁੰਦੇ ਹਨ, ਸਿੰਘ ਪਰਿਵਾਰ, ਸ਼ਰਮਾ ਪਰਿਵਾਰ, ਉਸੇ ਤਰ੍ਹਾਂ ਲੂਣਾਂ ਦੇ ਵੀ ਪਰਿਵਾਰ ਹੁੰਦੇ ਹਨ। ਜੇਕਰ ਦੋ ਲੂਣਾਂ ਵਿੱਚ ਇੱਕੋ ਜਿਹਾ ਪੋਜ਼ਿਟਿਵ ਜਾਂ ਨੈਗੇਟਿਵ ਆਇਨ ਹੋਵੇ ਤਾਂ ਉਹ ਇੱਕੋ ਪਰਿਵਾਰ ਦੇ ਹੁੰਦੇ ਹਨ। ਉਦਾਹਰਨ ਵਜੋਂ ਸੋਡੀਅਮ ਕਲੋਰਾਈਡ NaCl ਅਤੇ ਸੋਡੀਅਮ ਸਲਫੇਟ Na2SO4 ਵਿੱਚ ਸੋਡੀਅਮ ਸਾਂਝਾ ਹੈ, ਇਸ ਲਈ ਇਹ ਸੋਡੀਅਮ ਫੈਮਿਲੀ ਦੇ ਲੂਣ ਹਨ। ਬਿਲਕੁਲ ਉਸੇ ਤਰ੍ਹਾਂ NaCl ਅਤੇ KCl ਕਲੋਰਾਈਡ ਫੈਮਿਲੀ ਦਾ ਹਿੱਸਾ ਹਨ। ਪਰ ਇਹਨਾਂ ਸਾਰਿਆਂ ਵਿੱਚੋਂ ਸਭ ਤੋਂ ਖਾਸ ਅਤੇ ਸਾਡੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਲੂਣ ਕਿਹੜਾ ਹੈ? ਬਿਲਕੁਲ ਸਹੀ, ਸਾਡਾ ਰੋਜ਼ਾਨਾ ਖਾਣ ਵਾਲਾ ਨਮਕ। ਸਧਾਰਨ ਨਮਕ, ਜਿਸ ਦਾ ਰਸਾਇਣਕ ਨਾਮ ਹੈ ਸੋਡੀਅਮ ਕਲੋਰਾਈਡ NaCl, ਇਹ ਸਿਰਫ ਸਾਡੇ ਖਾਣੇ ਦਾ ਸਵਾਦ ਹੀ ਨਹੀਂ ਵਧਾਉਂਦਾ, ਬਲਕਿ ਇਤਿਹਾਸ ਵਿੱਚ ਮਹਾਤਮਾ ਗਾਂਧੀ ਜੀ ਦੇ ਦਾਂਡੀ ਮਾਰਚ ਦਾ ਮੁੱਖ ਹਿੱਸਾ ਵੀ ਰਿਹਾ ਹੈ। ਪਰ ਇਹ ਬਣਦਾ ਕਿਵੇਂ ਹੈ? ਸਧਾਰਨ ਨਮਕ ਮੁੱਖ ਤੌਰ ਤੇ ਸਮੁੰਦਰੀ ਪਾਣੀ ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਸਮੁੰਦਰ ਦੇ ਪਾਣੀ ਨੂੰ ਧੁੱਪ ਵਿੱਚ ਸੁਕਾਇਆ ਜਾਂਦਾ ਹੈ, ਜਿਸ ਪਿੱਛੋਂ ਨਮਕ ਬਚ ਜਾਂਦਾ ਹੈ। ਕਈ ਵਾਰ ਇਹ ਜ਼ਮੀਨ ਦੇ ਹੇਠਾਂ ਪੱਥਰਾਂ ਦੇ ਰੂਪ ਵਿੱਚ ਵੀ ਮਿਲਦਾ ਹੈ, ਜਿਸ ਨੂੰ ਅਸੀਂ ਰੌਕ ਸਾਲਟ ਯਾਨੀ ਕਾਲਾ ਨਮਕ ਜਾਂ ਸੇਂਧਾ ਨਮਕ ਕਹਿੰਦੇ ਹਾਂ। ਪਰ ਬੱਚਿਓ, ਕੀ ਤੁਸੀਂ ਜਾਣਦੇ ਹੋ ਕਿ ਇਹ ਸਧਾਰਨ ਨਮਕ ਸਾਡੇ ਘਰਾਂ ਵਿੱਚ ਵਰਤੇ ਜਾਣ ਵਾਲੇ ਹੋਰ ਬਹੁਤ ਸਾਰੇ ਕੈਮੀਕਲਸ ਦਾ ਕੱਚਾ ਮਾਲ ਹੈ? ਬਲੀਚਿੰਗ ਪਾਊਡਰ, ਬੇਕਿੰਗ ਸੋਡਾ, ਵਾਸ਼ਿੰਗ ਸੋਡਾ, ਇਹ ਸਭ ਨਮਕ ਤੋਂ ਹੀ ਬਣਦੇ ਹਨ। ਬੱਚਿਓ, ਪਿਛਲੇ ਭਾਗ ਵਿੱਚ ਅਸੀਂ ਦੇਖਿਆ ਸੀ ਕਿ ਨਮਕ ਬਹੁਤ ਸਾਰੇ ਕੈਮੀਕਲਸ ਦਾ ਕੱਚਾ ਮਾਲ ਹੈ। ਪਰ ਕਿਵੇਂ? ਜਦੋਂ ਅਸੀਂ ਨਮਕ ਦੇ ਪਾਣੀ ਵਿੱਚੋਂ ਬਿਜਲੀ ਲੰਘਾਉਂਦੇ ਹਾਂ ਤਾਂ ਇੱਕ ਬਹੁਤ ਹੀ ਖਾਸ ਕਿਰਿਆ ਹੁੰਦੀ ਹੈ। ਇਸ ਨੂੰ ਕਲੋਰ ਐਲਕਲੀ ਪ੍ਰੋਸੈਸ ਕਹਿੰਦੇ ਹਨ। ਕਲੋਰ ਦਾ ਮਤਲਬ ਹੈ ਕਲੋਰੀਨ ਗੈਸ ਅਤੇ ਐਲਕਲੀ ਦਾ ਮਤਲਬ ਹੈ ਸੋਡੀਅਮ ਹਾਈਡਰੋਕਸਾਈਡ, ਜੋ ਕਿ ਇੱਕ ਖਾਰ ਹੈ। ਇਸ ਇੱਕ ਪ੍ਰਕਿਰਿਆ ਨੇ ਸਾਨੂੰ 3 ਜਾਦੂਈ ਚੀਜ਼ਾਂ ਦਿੱਤੀਆਂ: ਹਾਈਡਰੋਜਨ ਗੈਸ, ਕਲੋਰੀਨ ਗੈਸ ਅਤੇ ਸੋਡੀਅਮ ਹਾਈਡਰੋਕਸਾਈਡ। ਗੈਸ ਅੱਗੇ ਕੀ ਕਮਾਲ ਕਰਦੀ ਹੈ? ਕਲੋਰੀਨ ਗੈਸ ਤੋਂ ਬਣਦੀ ਹੈ ਇੱਕ ਬਹੁਤ ਹੀ ਕੰਮ ਦੀ ਚੀਜ਼, ਬਲੀਚਿੰਗ ਪਾਊਡਰ, ਜਿਸ ਦਾ ਰਸਾਇਣਕ ਫਾਰਮੂਲਾ ਹੈ CaOCl2। ਜਦੋਂ ਅਸੀਂ ਸੁੱਕੇ ਬੁਝੇ ਹੋਏ ਚੂਨੇ ਉੱਤੇ ਕਲੋਰੀਨ ਗੈਸ ਦੀ ਕਿਰਿਆ ਕਰਵਾਉਂਦੇ ਹਾਂ ਤਾਂ ਇਹ ਪਾਊਡਰ ਤਿਆਰ ਹੁੰਦਾ ਹੈ। ਕਦੇ ਸਵਿਮਿੰਗ ਪੂਲ ਦੇ ਪਾਣੀ ਵਿੱਚੋਂ ਇੱਕ ਖਾਸ ਦਵਾਈ ਦੀ ਬਦਬੂ ਆਈ ਹੈ? ਉਹ ਬਲੀਚਿੰਗ ਪਾਊਡਰ ਹੀ ਹੁੰਦਾ ਹੈ। ਅਸੀਂ ਇਸ ਨੂੰ ਪੀਣ ਵਾਲੇ ਪਾਣੀ ਨੂੰ ਜਰਮ ਰਹਿਤ ਕਰਨ ਲਈ ਵਰਤਦੇ ਹਾਂ। ਪਾਣੀ ਤਾਂ ਸਾਫ਼ ਹੋ ਗਿਆ, ਪਰ ਕੱਪੜੇ ਧੋਣ ਅਤੇ ਰਸੋਈ ਦੇ ਕੰਮਾਂ ਲਈ ਸਾਨੂੰ ਕੀ ਚਾਹੀਦਾ ਹੈ? ਸੋਡਾ। ਆਓ ਰਸੋਈ ਵੱਲ ਵਾਪਸ ਚੱਲੀਏ। ਕ੍ਰਿਸਪੀ ਅਤੇ ਸਵਾਦੀ ਪਕੌੜੇ ਬਣਾਉਣ ਲਈ ਮੰਮੀ ਕੀ ਵਰਤਦੇ ਹਨ? ਬੇਕਿੰਗ ਸੋਡਾ ਯਾਨੀ NaHCO3। ਇਹ ਸਿਰਫ ਰਸੋਈ ਵਿੱਚ ਹੀ ਨਹੀਂ, ਬਲਕਿ ਫਾਇਰ ਐਕਸਟਿੰਗੁਇਸ਼ਰ ਵਿੱਚ ਅੱਗ ਬੁਝਾਉਣ ਲਈ ਵੀ ਵਰਤਿਆ ਜਾਂਦਾ ਹੈ। ਦੂਜੇ ਪਾਸੇ, ਜਦੋਂ ਬੇਕਿੰਗ ਸੋਡੇ ਨੂੰ ਗਰਮ ਕਰਕੇ ਉਸ ਦਾ ਕ੍ਰਿਸਟਲੀਕਰਨ ਕੀਤਾ ਜਾਂਦਾ ਹੈ ਤਾਂ ਬਣਦਾ ਹੈ ਵਾਸ਼ਿੰਗ ਸੋਡਾ।
ਇਹ ਕੱਚ ਅਤੇ ਸਾਬਣ ਉਦਯੋਗ ਵਿੱਚ ਅਤੇ ਸਭ ਤੋਂ ਜ਼ਰੂਰੀ ਪਾਣੀ ਦੀ ਕਠੋਰਤਾ ਦੂਰ ਕਰਨ ਲਈ ਵਰਤਿਆ ਜਾਂਦਾ ਹੈ। ਪਰ ਬੱਚਿਓ, ਵਾਸ਼ਿੰਗ ਸੋਡੇ ਦੇ ਫਾਰਮੂਲੇ ਵਿੱਚ ਇਹ ਜੋ 10H2O ਲਿਖਿਆ ਹੈ, ਕੀ ਇਸ ਦਾ ਮਤਲਬ ਇਹ ਪਾਊਡਰ ਗਿੱਲਾ ਹੈ? ਸੋਚੋ। ਦੇਖਣ ਨੂੰ ਲੱਗਦਾ ਹੈ ਕਿ ਵਾਸ਼ਿੰਗ ਸੋਡਾ ਜਾਂ ਕਾਪਰ ਸਲਫੇਟ ਸੁੱਕੇ ਹਨ, ਪਰ ਅਸਲ ਵਿੱਚ ਇਹਨਾਂ ਦੇ ਅੰਦਰ ਪਾਣੀ ਦੇ ਅਣੂ ਛੁਪੇ ਹੁੰਦੇ ਹਨ। ਇਸ ਨੂੰ ਕ੍ਰਿਸਟਲੀਕਰਨ ਦਾ ਪਾਣੀ ਕਹਿੰਦੇ ਹਨ। ਜਿਵੇਂ ਨੀਲੇ ਕਾਪਰ ਸਲਫੇਟ ਦੇ ਇੱਕ ਅਣੂ ਵਿੱਚ ਪਾਣੀ ਦੇ 5 ਅਣੂ ਹੁੰਦੇ ਹਨ। ਜਦੋਂ ਅਸੀਂ ਇਸ ਨੂੰ ਗਰਮ ਕਰਦੇ ਹਾਂ ਤਾਂ ਇਹ ਪਾਣੀ ਉੱਡ ਜਾਂਦਾ ਹੈ ਅਤੇ ਕ੍ਰਿਸਟਲ ਚਿੱਟੇ ਹੋ ਜਾਂਦੇ ਹਨ। ਪਰ ਜਿਵੇਂ-ਜਿਵੇਂ ਹੀ ਤੁਸੀਂ ਇਸ ਉੱਤੇ ਪਾਣੀ ਦੀਆਂ 2 ਬੂੰਦਾਂ ਪਾਉਂਦੇ ਹੋ, ਨੀਲਾ ਰੰਗ ਵਾਪਸ ਆ ਜਾਂਦਾ ਹੈ। ਇਸੇ ਪਾਣੀ ਦੇ ਕਮਾਲ ਤੇ ਆਧਾਰਿਤ ਹੈ ਸਾਡੇ ਚੈਪਟਰ ਦਾ ਆਖਰੀ ਅਤੇ ਸਭ ਤੋਂ ਸ਼ਾਨਦਾਰ ਟੌਪਿਕ, ਪਲਾਸਟਰ ਆਫ ਪੈਰਿਸ। ਕਦੇ ਕਿਸੇ ਦੀ ਹੱਡੀ ਟੁੱਟਣ ਤੇ ਡਾਕਟਰ ਨੂੰ ਪਲਾਸਟਰ ਲਗਾਉਂਦੇ ਦੇਖਿਆ? ਉਹ ਸਫੈਦ ਪਾਊਡਰ ਹੁੰਦਾ ਹੈ, ਪਲਾਸਟਰ ਆਫ ਪੈਰਿਸ। ਜਦੋਂ ਅਸੀਂ ਜਿਪਸਮ ਨੂੰ ਬਿਲਕੁਲ 373 ਡਿਗਰੀ ਕੈਲਵਿਨ ਤਾਪਮਾਨ ਤੇ ਗਰਮ ਕਰਦੇ ਹਾਂ ਤਾਂ ਇਹ ਪਾਣੀ ਦੇ ਅਣੂ ਗੁਆ ਦਿੰਦਾ ਹੈ ਅਤੇ POP ਬਣ ਜਾਂਦਾ ਹੈ। ਪਰ ਇੱਕ ਸਾਵਧਾਨੀ ਰੱਖਣੀ ਬਹੁਤ ਜ਼ਰੂਰੀ ਹੈ। POP ਨੂੰ ਹਮੇਸ਼ਾ ਨਮੀ ਰੋਧਕ ਬਰਤਨਾਂ ਵਿੱਚ ਸੰਭਾਲ ਕੇ ਰੱਖਣਾ ਚਾਹੀਦਾ ਹੈ। ਕਿਉਂ? ਕਿਉਂਕਿ ਜੇਕਰ ਇਸ ਨੂੰ ਨਮੀ ਮਿਲ ਜਾਵੇ ਤਾਂ ਇਹ ਦੁਬਾਰਾ ਸਖਤ ਹੋ ਕੇ ਪੱਥਰ ਵਰਗਾ ਜਿਪਸਮ ਬਣ ਜਾਂਦਾ ਹੈ ਅਤੇ ਫਿਰ ਇਹ ਕਿਸੇ ਕੰਮ ਦਾ ਨਹੀਂ ਰਹਿੰਦਾ। ਅਤੇ ਇਸ ਦੇ ਨਾਲ ਹੀ ਸਾਡਾ ਇਹ ਸ਼ਾਨਦਾਰ ਚੈਪਟਰ ਤੇਜ਼ਾਬ, ਖਾਰ ਅਤੇ ਲੂਣ ਪੂਰਾ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਹੁਣ ਤੁਸੀਂ ਆਪਣੇ ਆਸ-ਪਾਸ ਦੀ ਦੁਨੀਆ ਨੂੰ ਕੈਮਿਸਟਰੀ ਦੀਆਂ ਨਜ਼ਰਾਂ ਨਾਲ ਦੇਖੋਗੇ। ਅਮਰ ਐਜ਼ ਯੂ ਡੈਸਕ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਪੜ੍ਹਦੇ ਰਹੋ ਅਤੇ ਵਿਗਿਆਨ ਦੇ ਜਾਦੂ ਨੂੰ ਮਹਿਸੂਸ ਕਰਦੇ ਰਹੋ। ਸਤਿ ਸ਼੍ਰੀ ਅਕਾਲ।